हाँ जी असी तो अपने नानकियां दे पिंड आ गए उतो अपने मनेले चो चल के ना जी जी जेडे गड्डियां ते लोग उह गड्डियां ते आए जिन्हें जेडे दूसरे सी उन्हां नूं रेल ते उन्हां ने फिरोजपुर तो 10 मील पिछे लाता कतल करन दे इरादे ते भी काफले सारे नूं कतल कर देना खौफ इन्ना सी भी कोई कड़ी ऐसी नहीं सी भी हमला ना हो जाए। अच्छा हाँ रास्ते दे विच कई दफा उन्होंने हमले किए। अस्सलामुअलैकुम जी। वालेकुम की हाल है जी? अल्लाह दा खरीयत है जी, शुक्र सेहत चंगी है तुहाडी? तुसी अपनी सुनाओ। हाँ जी अल्हम्दुलिल्लाह मैं ठीक हाँ। आ तुहाडे वास्ते एक छोटा जिहा गिफ्ट लिआंदा जी, तोहफा कबूल करना साडी तरफों, बड़ी मेहरबानी जी। पंजाबी धरती सोहणे लोग दे नाल मुहम्मद जवेद इकबाल जट हाजरे खिदमत आ। अज असी अपने पिंड 373 विच बैठे हाँ। ये बजुर्ग साढ़े उन्हां बजुर्गां विच शामिल आ जिन्हां ने 47 दा वेला वेख्या ते 47 दीआं ओह मुश्किलातां हुण तक इह नहीं भुल्ले और चढ़दा पंजाब इन्हां नूं हमेशा याद रहिंदा। पुछांगे कि चढ़दे पंजाब दी ओह किहड़ी गल आ जिहड़ा हर टाइम ये कहिंदे हाए देस हाए देस। अज देस दीआं वी गल्लां करांगे, अज इन्हां नाल ओह गल्लां करांगे जिस पिंड विच ये खेलदे हुंदे सी। ओह पिंड नूं हमेशा यही कहिंदे आ कि साडे पिंड च बहारां सी। आओ फिर अंबाले ज़िले दे इस बजुर्गां नूं पुछदे आ कि यह 47 वेले इन्हां दी किन्नी उम्र सी ते इन्हां दी की उत्थे मसरूफियत सी, सज्जन बेली किदां दे सी, की वजह हजे तक वह पिंड इन्हां नूं याद क्यों आंदा? चाचा जी जिहड़ा आपां इस पिंड दे विच बैठे हैं इस पिंड दा की नाम आ? 373 ईवी। इहदे लागे लागे किहड़े किहड़े पिंड आ? इहदे लागे 92, 94, 80। इह ईवी आ? ठीक आ जी। हाँ जी हाँ जी। इधर शेख फादर 98 ईवी, फिर 104। ठीक है जी। ये नहर उरले पासे आ गए? 75। 375। हाँ ठीक है जी। 67। 367 ई बी। 77 और डॉक्टर वाला 377 साइया वाला। ठीक है जी। तो इधर अपने पिछले पासे केड़ा पिंड आ गया फिर? 365। 365 ई बी। ठीक है जी। 75 बोदलियां। ठीक है जी। 361 नवा पिंड जिन्हों कहा जाता। ठीक आ। ते इधर अपने एक चढ़दे पासे पिंड आ रजवाए तो पार। रजवाए तो पार 80 363। 363 80 पिंड जिहड़ा ओह नीली नहर तो परले पासे आ। ठीक आ जी। अपने नहर नंघ दी अपने पिंड दे नालों नहर पाक पतन नीली नहर जिहनूं कहा जांदा। हाँ जी। इस वजह नाल इस इलाके नूं नीली बार भी कहा जांदा, नीली नहर तो भी मशहूर और मरूफ यह इलाका। चाचा जी जेडे इस पिंड च आपां बैठे 373 विच जी, इहदे आल दुआले जेडे नेड़ा आपां नूं शहर पैंदे नेड़े किहड़े किहड़े पैंदे आ? गग्गो मंडी छे मील आ जी। ठीक है जी। आरव वाला 15 मील। अच्छा जी। चीचा वतनी 20 मील। ठीक है जी। बूरे वाला 15 मील। अच्छा बूरे वाला 15 मील। ठीक आ। इस जिहड़ा अपना इलाका जो पाकिस्तान बनिया उस वक्त इहदी तहसील पाकपतन सी, ज़िला इहदा मिंटकुमरी सी, हुण इस वक्त इसका ज़िला विहाड़ी आ, तहसील इहदी बूरे वाला। जदों के जिहड़े इत्थों लोग चढ़दे पंजाब चले गए उस वेले इस इलाके नूं या इस जिहड़ा शहर आ ਉਹਨੂੰ ਬੂਰਾ ਮੰਡੀ ਕਹਿੰਦੇ ਹੁੰਦੇ ਸੀ, ਲੇਕਿਨ ਇਹ ਇਲਾਕਾ ਪਾਕਪਤਨ ਤਹਿਸੀਲ ਦਾ ਸੀ। ਨੀਲੀ ਬਾਰ ਸੁਦਾਉਂਗਾ। ਠੀਕ ਆ ਜੀ। ਚਾਚਾ ਜੀ ਆਪਣਾ ਪਿੰਡ ਕਿਹੜਾ ਸੀ ਜਦੋਂ ਚੜ੍ਹਦੇ ਪੰਜਾਬ 'ਚੋਂ ਤੁਸੀਂ ਆਏ ਆ? ਮਨੇਲਾ। ਠੀਕ ਆ ਜੀ। ਇਹ ਮਨੇਲਾ ਇਹਦੀ ਤਹਿਸੀਲ ਅਤੇ ਜ਼ਿਲ੍ਹਾ ਸਾਰਾ ਦੱਸੋ ਸਾਨੂੰ। ਤਹਿਸੀਲ ਰੋਪੜ। ਅੱਛਾ ਜੀ। ਜ਼ਿਲ੍ਹਾ ਅੰਬਾਲਾ ਥਾਣਾ ਚਮਕੌਰ। ਚਮਕੌੜ ਚਮਕੌਰ ਚਮਕੌਰ। ਠੀਕ ਆ ਜੀ। ਆਪਣੇ
पिंड दे नाल नाल लागे लागे जिहड़े मशहूरो मरूफ उस वक्त पिंड सी, पिंड दा पता तुहानू दसो फिर किहड़े किहड़े पिंड सी? एक पिंड दा नाम सी चढ़दे पासे चनौला। अच्छा जी। ते बलोलपुर। ठीक है जी। हांजी। अच्छा समराला। हांजी समराला जिहड़ी तहसील सी? नहीं वो अच्छा थाना। चाचा जी जदों पंजाब दा बंटवारा होया, पाकिस्तान बनया, हिंदुस्तान इस इलाके तो अलहदा हो गया, उस वेले तुहाडी किन्नी उम्र सी? 8-10 साल। तुहानू वो वक्त वो वेला याद आ? याद। जरा अज सानू तफसील विच दसो कि अपना पिंड किदां दा सी, किस तरह के तुहाडे घर सी? साडा पिंड बड़ा मशहूर पिंड सी, बड़ा वड्डा सी, दो पिंड कट्ठे। अच्छा जी। एडा वड्डा पिंड सी, तकरीबन किन्ने क घर सी उस वेले 47 तो पहले? उस वक्त 2-2.5 हज़ार घर सी। एडा वड्डा पिंड सी तुहाडा? दोहा पिंडां दा। अच्छा ठीक आ। अपने जिहड़ा पिंड विच आबादी सी वह मुसलमाना दी सी या होर भी धर्म दे लोग रहिंदे सी? जी हिंदू भी सी। अच्छा जी। मुसलमान ज्यादा सी। ठीक है जी। और बाकी कौम सारियां सी। ठीक आ। यह जिहड़ा अपना घर क्या कच्चा सी या पक्का सी? पक्का सी। मैनूं थोड़ा जिहा नक्शा खोल के दसो किस तरह का अपना घर सी? घर इवें सी भी साडा घर उच्ची जगह घाटी सी। अच्छा जी। सानूं चढ़ के जाना पैंदा सी। ਠੀਕ ਆ। ਅਤੇ ਜਦੋਂ ਉਤਰਨਾ ਤਾਂ ਫਿਰ ਉਹ ਜਿਹੜੇ ਮਕਾਨ ਇਸ ਤਰ੍ਹਾਂ ਦੇ ਤੰਗ ਗਲੀਆਂ ਸੀ ਜਾਂ ਖੁੱਲ੍ਹੇ ਖੁੱਲ੍ਹੇ ਸੀ? ਤੰਗ ਤੰਗ ਗਲੀਆਂ ਸੀ। ਹਾਂਜੀ। ਆਪਣਾ ਫਿਰ ਜਿਹੜਾ ਪਿੰਡ ਉਹ ਪੁਰਾਣਾ ਪਿੰਡ ਸੀ? ਪੁਰਾਣਾ। ਠੀਕ ਆ। ਬੜਾ ਮਸ਼ਹੂਰ ਪਿੰਡ ਆ ਹਾਲੇ ਵੀ ਉੱਥੇ। ਕਦੀ ਗਏ ਪਿੰਡ ਵੇ ਉੱਥੇ? ਕੋਈ ਮਾਲੂਮਾਤ ਲਈ ਆਪਣੇ ਪਿੰਡ ਦੀ? ਨਹੀਂ ਇੰਡੀਆ ਬਣਨ ਤੋਂ ਬਾਅਦ ਨਹੀਂ। ਨਹੀਂ ਗਏ, ਪਹਿਲੇ ਗਏ ਉਦੋਂ ਹੀ ਰਹਿ ਜਿੰਨੀ ਦੇਰ ਉੱਥੇ ਉਮਰ 8-10 ਸਾਲ ਗੁਜ਼ਰੀ ਆ ਉਹੀ ਉੱਥੇ। ਠੀਕ ਆ। ਚਾਚਾ ਜੀ ਆਪਣੇ ਪਿੰਡ ਦਾ ਨੰਬਰਦਾਰ ਕੌਣ ਸੀ? ਮਾਮੇ ਯੂਸਫ ਜੱਟ। ਅੱਛਾ। ਦੂਸਰਾ ਵੀ ਹੈਗਾ ਸੀ? ਹਾਂ ਰਹਿਮਤ। ਰਹਿਮਤ। ਇਹ ਜਿਹੜਾ ਯੂਸਫ ਆ ਇਹ ਕਿੱਥੇ ਆ ਕੇ ਠਹਿਰਿਆ ਜਦੋਂ ਆਏ ਤੁਸੀਂ? ਇਹ ਏਮਨਾਬਾਦ ਮੋੜ ਵੱਜਦਾ ਗੁਜਰਾਂ ਤੋਂ 10 ਮੀਲ ਉਰੇ। ਉਹ ਏਮਨਾਬਾਦ ਜਿੱਥੇ ਇੱਕ ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ, ਬੜੀ ਉਹਨਾਂ ਦੀ ਮੁਕੱਦਸ ਜਗ੍ਹਾ, ਉੱਥੇ ਉਹ ਰਹਿੰਦੇ ਆ। ਅੱਛਾ ਅੱਛਾ ਠੀਕ ਆ। ਇਹ ਨੰਬਰਦਾਰ ਤੁਹਾਡਾ ਪਿੰਡ ਦਾ ਉੱਥੇ ਆਇਆ? ਉੱਥੇ। ਅਤੇ ਜਿਹੜਾ ਦੂਸਰਾ ਨੰਬਰਦਾਰ ਉਹਦਾ ਕੋਈ ਇਲਮ ਆ? ਉਹ ਫੈਸਲਾਬਾਦ ਲੈਲਪੁਰ। ਉਹਦਾ ਵੀ ਕੋਈ ਜਗ੍ਹਾ ਦਾ ਪਤਾ ਜਾਂ ਨਹੀਂ? ਨਹੀਂ। ਠੀਕ ਆ ਜੀ। ਜਦੋਂ ਤੁਸੀਂ ਉੱਥੇ ਰਹਿੰਦੇ ਹੁੰਦੇ ਸੀ ਕੋਈ ਖੇਲ ਕੀ ਤਮਾਸ਼ਾ ਕਰਦੇ ਹੁੰਦੇ ਸੀ? ਹਾਗੇ ਤਾਂ ਤੁਸੀਂ ਬਚਪਨ ਵਿੱਚ ਸੀ, ਤੇ ਕਿਆ ਕਰਦੇ ਹੁੰਦੇ ਸੀ, ਕਿਆ ਖੇਲਦੇ ਹੁੰਦੇ ਸੀ? ਬਸ ਆ ਕੌਡੀ। ਅੱਛਾ। ਘੋੜਾ। ਠੀਕ ਆ। ਤੇ ਜਾਂ ਖੇਲਣਾ ਕੁੱਦਣਾ। ਠੀਕ ਆ ਜੀ। ਜਾਂ ਪੜ੍ਹਨਾ ਆਪਣੇ ਨਾਲ, ਗੁਆਂਢ ਸਕੂਲ ਸੀ ਜਿਵੇਂ। ਇਹ ਤੁਸੀਂ ਉੱਥੇ ਪੜ੍ਹੇ ਵੀ ਆ? ਹਾਂ। ਕਿੰਨੀਆਂ ਕਲਾਸਾਂ ਪੜ੍ਹੇ ਉੱਥੇ? ਪਹਿਲੀ ਸੀ ਜਦੋਂ ਉਜਾੜਾ ਪਿਆ। ਉਜਾੜਾ ਪਿਆ। ਕੋਈ ਯਾਦ ਆ ਨਾਮ ਮਾਸਟਰਾਂ ਦੇ ਸਕੂਲ ਮਨੇਲਾ ਵਿੱਚ? ਦੋ ਹਿੰਦੂ। ਅੱਛਾ, ਦੋ ਹਿੰਦੂ ਮਾਸਟਰ ਸੀ? ਹਾਂ। ਠੀਕ ਆ। ਕੋਈ ਨਾਮ ਯਾਦ ਆ ਜੀ? ਨਹੀਂ, ਭੁੱਲ ਗਏ। ਭੁੱਲ ਗਏ। ਅੱਛਾ, ਕਿੱਦਾਂ ਦਾ ਪੜ੍ਹਾਉਂਦੇ ਹੁੰਦੇ ਸੀ? ਉਰਦੂ 'ਚ ਪੜ੍ਹਾਉਂਦੇ ਸੀ ਜਾਂ ਕਿਸੇ ਹੋਰ ਜ਼ਬਾਨ 'ਚ ਸੀ? ਨਹੀਂ, ਉਹਨਾਂ ਨੇ ਅਰਬੀ ਵੀ ਉਰਦੂ ਵੀ। ਅੱਛਾ। ਬਾਕੀ ਜਿਹੜੀਆਂ ਕਿਤਾਬਾਂ ਲੱਗੀਆਂ ਹੋਈਆਂ ਸੀ ਜਾਂ ਉਹ ਪੜ੍ਹਾਉਣੀਆਂ, ਉਹਨਾਂ ਕੋਈ ਆਪਣਾ ਜਾਂ ਮਜ਼ਹਬ ਪ੍ਰਸਤੀ ਨਹੀਂ ਕੀਤੀ। ਠੀਕ ਆ। ਉਸ ਵੇਲੇ ਯਾਨੀ ਹਰ ਬੰਦਾ ਇੱਕ ਦੂਸਰੇ ਦਾ ਇਹਤਰਾਮ ਕਰਦਾ ਸੀ ਧਰਮ ਦਾ? ਇਹਤਰਾਮ, ਇੱਜ਼ਤ। ਆਪਣੇ ਉਸ ਪਿੰਡ ਵਿੱਚ ਰਿਸ਼ਤੇਦਾਰੀਆਂ ਕਿੱਥੇ ਕਿੱਥੇ ਸੀ? ਉਸ ਪਿੰਡ ਵਿੱਚ ਚੜ੍ਹਦੇ ਪੰਜਾਬ ਜਿਹੜੀਆਂ ਤੁਹਾਡੀਆਂ ਰਿਸ਼ਤੇਦਾਰੀਆਂ ਸੀ ਨਾਲ ਨਾਲ ਕਿਹੜੇ ਕਿਹੜੇ ਪਿੰਡਾਂ 'ਚ ਸੀ? ਜ਼ਿਆਦਾ ਰਿਸ਼ਤੇਦਾਰੀਆਂ ਇਹੀ ਮੈਂ
ਮੇਰੇ ਮਾਮਿਆਂ ਦੇ। ਕਿਹੜਾ ਪਿੰਡ ਸੀ ਤੁਹਾਡੇ ਨਾਨਕਿਆਂ ਦਾ? ਮੋਹਨ ਮਾਜਰਾ। ਠੀਕ ਆ, ਇਹ ਵੀ ਤਹਿਸੀਲ ਰੋਪੜੇ ਸੀ? ਹਾਂ, ਇਹ ਵੀ ਜ਼ਿਲ੍ਹੇ ਵਾਲੇ। ਅੱਛਾ, ਹੋਰ ਆਪਣੀਆਂ ਰਿਸ਼ਤੇਦਾਰੀਆਂ ਕਿਹੜੇ ਪਿੰਡਾਂ 'ਚ ਸੀ, ਕੋਈ ਯਾਦ ਆ? ਰਿਸ਼ਤੇਦਾਰੀ ਦੇ ਇਰਦ ਗਿਰਦ ਸਾਰੇ ਸੀ। ਠੀਕ ਆ, ਉੱਥੇ ਨਾਲ ਹਾਂਜੀ ਸਾਡੀ ਰਿਆਸਤ ਪਟਿਆਲਾ ਪੈਂਦੀ ਸੀ। ਅੱਛਾ, ਉੱਥੇ ਇੱਕ ਸਨੌਰ ਪਿੰਡ ਸੀ, ਉੱਥੇ ਲੋਕਾਂ ਨੇ ਰਿਸ਼ਤੇਦਾਰੀਆਂ ਕੀਤੀਆਂ ਹੋਈਆਂ। ਉਹ ਪਿੰਡ ਵੀ ਸਾਰਾ ਮੁਸਲਮਾਨਾਂ ਦਾ ਸੀ? ਮੁਸਲਮਾਨਾਂ ਦਾ। ਅੱਛਾ ਚਾਚਾ ਜੀ, ਆਪਣੇ ਪਿੰਡਾਂ ਵਿੱਚ ਛਿੰਝਾਂ ਵੀ ਪੈਂਦੀਆਂ ਸੀ ਉੱਥੇ? ਹਾਂ। ਕਿਹੜੇ ਕਿਹੜੇ ਇਲਾਕੇ ਤੁਸੀਂ ਛਿੰਝਾਂ ਵੇਖੀਆਂ ਜਾਂ ਪੈਂਦੀਆਂ ਸੀ, ਦੱਸਿਓ। ਉੱਥੇ ਉਹ ਧਨੌਲਾ ਪਿੰਡ ਸੀ, ਉੱਥੇ ਵੀ ਪੈਂਦੀਆਂ ਸੀ। ਇਹ ਜਿਹੜਾ ਧਨੌਲਾ ਪਿੰਡ ਤੁਸੀਂ ਪਹਿਲੇ ਵੀ ਦੱਸਿਆ, ਇਹਦੇ ਵਿੱਚ ਜ਼ਿਆਦਾ ਘਰ ਮੁਸਲਮਾਨਾਂ ਦੇ ਸੀ ਜਾਂ ਦੂਸਰੀਆਂ ਕੌਮਾਂ ਦੇ ਸੀ? ਨਹੀਂ, ਅੱਧੇ ਹਿੰਦੂ ਸਿੱਖ। ਅੱਛਾ, ਅੱਧੇ ਮੁਸਲਮਾਨ। ਯਾਨੀ ਅੱਧ ਮੁਸਲਮਾਨ ਸੀ, ਅੱਧ ਦੂਸਰੇ ਸੀ। ਇਸ ਪਿੰਡ ਤੁਸੀਂ ਦੇਖਿਆ ਪਿੰਡ ਮਨੋਲਾ? ਆਹੋ। ਠੀਕ ਆ, ਕਿੱਦਾਂ ਉਹ ਕੋਈ ਲੜਾਈ ਲੜਾਈ ਵੀ ਛਿੰਝ 'ਤੇ ਹੋ ਜਾਂਦੀ ਸੀ ਜਾਂ ਬਸ ਘੋਲਾਂ ਹੀ? ਨਹੀਂ, ਲੜ ਪੈਂਦੇ ਸੀ। ਉਹ ਲੜਦੇ ਕਿਸ ਵਜ੍ਹਾ ਨਾਲ ਹੁੰਦੇ ਸੀ? ਬਸ ਐਵੇਂ ਵੀ ਇਹ ਟੱਠਿਆ ਨਹੀਂ ਜੀ, ਤੁਸੀਂ ਧੱਕਾ ਇਹਨਾਂ ਕਹਿ ਤਾਂ ਫਲਾਣ ਟਮਾਣੋ, ਫਿਰ ਲੜਾਈ ਪਾ ਲੈਂਦੇ। ਮੈਂ ਕੁਛ ਬਜ਼ੁਰਗਾਂ ਕੋਲ ਪੁੱਛਿਆ, ਸੁਣਿਆ, ਉਹ ਕਹਿੰਦੇ ਜੀ ਪੁਰਾਣੀਆਂ ਰੜਕਾਂ ਵੀ ਉੱਥੇ ਹੀ ਕੱਢਦੇ ਸੀ ਆ ਕੇ। ਹਾਂ, ਪੁਰਾਣੇ ਦੁੱਖ ਜਿਹੜੇ ਆ ਨਾ, ਹਾਂਜੀ, ਉਹਨਾਂ ਨੇ ਉੱਥੇ ਮੇਲਿਆਂ 'ਤੇ ਕੱਢਣੇ। ਅੱਛਾ, ਤੁਸੀਂ ਉਹ ਕਿਸੇ ਨੂੰ ਦੁੱਖ ਕੱਢਦੇ ਨੂੰ ਦੇਖਿਆ, ਲੜਾਈ ਹੁੰਦੀ ਵੇਖੀ, ਡੰਡਾ ਚੱਲਦਾ ਚੰਗਾ ਗੱਤਕਾ? ਬਹੁਤ ਦੇਖੇ ਆ। ਕਿਹੜੇ ਕਿਹੜੇ ਇਲਾਕੇ 'ਚ ਦੱਸੇ ਦੇਖੇ ਜਾਂ ਕਿਹੜੀ ਜਗ੍ਹਾ? ਬਲੋਲ ਪਰ। ਅੱਛਾ, ਜ਼ਿਆਦਾ ਲੱਗਦਾ ਹੁੰਦਾ ਸੀ। ਠੀਕ ਆ, ਉੱਥੇ ਦੇਖੇ। ਮੇਲਾ ਲੱਗਦਾ ਹੁੰਦਾ ਸੀ? ਹਾਂ। ਕੋਈ ਯਾਦ ਆ ਕਿਹੜੇ ਦਿਨਾਂ 'ਚ ਲੱਗਦਾ ਹੁੰਦਾ ਸੀ ਮੇਲਾ? ਮੇਲਾ ਮੁਹੱਰਮ ਦੇ ਦਿਨਾਂ 'ਚ ਲੱਗਦਾ। ਅੱਛਾ, ਠੀਕ ਆ। ਉਹ ਜਿਹੜਾ ਤੁਸੀਂ ਹਿੰਦੂਆਂ ਜਾਂ ਮੁਸਲਮਾਨਾਂ ਦੇ ਮੁੰਡੇ ਜਦੋਂ ਇਕੱਠੇ ਖੇਲਦੇ ਸੀ ਬੱਚੇ, ਇੱਕ ਦੂਸਰੇ ਕੋਲੋਂ ਚੀਜ਼ਾਂ ਲੈ ਕੇ ਖਾ ਲੈਂਦੇ ਸੀ ਜਾਂ ਨਹੀਂ? ਨਹੀਂ। ਅੱਛਾ, ਖੇਲਦੇ ਇਕੱਠੇ ਸੀ? ਖੇਲਦੇ, ਖੇਲਣਾ ਇਕੱਠੇ, ਇਕੱਠੇ ਪੜ੍ਹਨਾ, ਇਕੱਠੇ ਬਹਿਣਾ, ਇਕੱਠੇ ਰਹਿਣਾ। ਅੱਛਾ, ਇਹ ਸਾਰਾ ਕੁਝ ਇਕੱਠਾ ਸੀ। ਠੀਕ ਆ, ਖਾਣਾ ਪਰਹੇਜ਼ ਕਰਦੇ ਹੁੰਦੇ ਸੀ। ਫਿਰ ਤੁਹਾਨੂੰ ਨੇੜੇ ਸ਼ਹਿਰ ਕਿਹੜਾ ਲੱਗਦਾ ਸੀ? ਸ਼ਹਿਰ ਤੁਹਾਨੂੰ ਦੱਸਿਆ, ਬਲੋਲ ਪਰ। ਅੱਛਾ, ਕਦੀ ਗਏ ਸੀ ਕੋਈ ਖਰੀਦੋ ਫਰੋਖਤ ਨਾਲ ਕਰਨ ਆਪਣੇ ਬਜ਼ੁਰਗਾਂ ਦੇ? ਉਹ ਮੇਰੇ ਨਾਨਕਿਆਂ ਦੇ ਪਿੰਡ ਦੇ ਦਰਮਿਆਨ ਸੀ ਉਹ ਪਿੰਡ। ਅੱਛਾ, ਸਾਨੂੰ ਜਿਸ ਵੇਲੇ ਜਾਣਾ ਪੈਂਦਾ ਸੀ, ਨਹਿਰ ਰੋਪੜ ਵਾਲੀ ਲੰਘ ਕੇ ਨਾ, ਹਾਂਜੀ, ਅੱਗੇ ਬਲੋਲ ਪਰ ਆਉਂਦਾ ਸੀ। ਠੀਕ ਆ, ਉਸ ਤੋਂ ਅੱਗੇ 2-4 ਮੀਲ 'ਤੇ ਮੋਹਨ ਮਾਜਰਾ ਆਉਂਦਾ। ਅੱਛਾ, ਇਹ ਮੋਹਣ ਮਾਜਰਾ ਜਿਹੜਾ ਪਿੰਡ ਹੈ ਬਹੁਤ ਬੜਾ ਸੀ? ਆਹੋ, ਮੋਹਣ ਮਾਜਰਾ ਫਸੇ, ਉਹ ਵੀ ਜੋੜੇ ਪਿੰਡ ਤੋਂ। ਅੱਛਾ, ਇਹ ਫਸਿਆਂ ਦੇ ਘਰ ਵੀ ਮੈਂ 167 ਨੌ ਵਾਲੇ 'ਚ ਆ, ਕਿਹੜੀ ਜਗ੍ਹਾ 'ਚ ਬੈਠੇ ਆ ਫਸਿਆਂ ਵਾਲੇ? ਆਹੋ, ਠੀਕ ਆ ਚਾਚਾ ਜੀ, ਆਪਣੇ ਉਸ ਜਿਹੜੇ ਸ਼ਹਿਰ ਦੇ ਵਿੱਚ ਦੁਕਾਨਦਾਰ ਕੌਣ ਹੁੰਦੇ ਸੀ? ਹਿੰਦੂ, ਮੁਸਲਮਾਨ। ਅੱਛਾ, ਠੀਕ ਆ, ਸਾਈ ਵੀ, ਸਾਈ ਵੀ ਹੈਗੇ ਸੀ ਉਸ ਇਲਾਕੇ 'ਚ? ਆਹੋ। ਇਹ ਜਿਹੜੇ ਹਿੰਦੂ ਕਿੱਦਾਂ ਦੀਆਂ ਦੁਕਾਨਾਂ ਕਰਦੇ, ਮੁਸਲਮਾਨਾਂ ਦੀਆਂ ਕਿਸ ਚੀਜ਼ ਦੀਆਂ ਦੁਕਾਨਾਂ ਸੀ? ਇਹ ਮਠਿਆਈ ਦੀਆਂ। ਕੌਣ ਮਿਠਾਈ ਦੀਆਂ ਕੌਣ ਕੱਢਦਾ ਸੀ? ਮੁਸਲਮਾਨ ਆਪਣੀ ਦੁਕਾਨਾਂ 'ਤੇ ਕੱਢਦੇ ਸੀ, ਉਹ ਆਪਣੀਆਂ ਦੁਕਾਨਾਂ 'ਤੇ ਕੱਢਦੇ। ਅੱਛਾ, ਲੈ ਦੇ ਲੈਂਦੇ ਸੀ ਸਾਰੀਆਂ ਦੁਕਾਨਾਂ ਤੋਂ? ਹਾਂ, ਲੈ ਦੇ ਲੈਂਦੇ। ਯਾਨੀ ਇਹ ਨਹੀਂ ਸੀ ਵੀ ਉਹ ਹਿੰਦੂ ਦੀ ਦੁਕਾਨ ਤੋਂ ਨਹੀਂ ਖਾਣਾ, ਉਹ ਮੁਸਲਮਾਨ ਦੀ ਦੁਕਾਨ ਤੋਂ ਨਹੀਂ ਖਾਣਾ, ਜਿੱਥੋਂ ਜਿਹਦਾ ਦਿਲ ਕਰਦਾ ਲੈ ਲੈਣਾ, ਬਣੀ ਹੋਈ ਚੀਜ਼ ਖਾ ਲੈਂਦੇ। ਠੀਕ ਆ, ਮੁੱਲ ਲੈ ਕੇ। ਸਹੀ ਚਾਚਾ ਜੀ, ਆਪਣੇ ਪਿੰਡ ਵਿੱਚ ਉਦੋਂ ਤਰਖਾਣ ਹੈਗਾ ਸੀ, ਲੋਹਾਰ ਹੈਗਾ। ਕੌਣ ਸੀ? ਰਹਿਮਤ। ਰਹਿਮਤ, ਉਹਦਾ ਯਾਦ ਆ ਕਿ ਉਹ ਕਿੱਥੇ ਆਇਆ ਫਿਰ ਪਾਕਿਸਤਾਨ? ਉਹ ਗੁਜਰਾਂ ਵਾਲੇ ਕੋਲ ਕੋਈ ਪਿੰਡ ਆ, ਉੱਥੇ ਆ। ਅੱਛਾ, ਉੱਥੇ ਆਏ। ਤੁਸੀਂ ਬਾਅਦ 'ਚ ਮਿਲੇ ਉਹਨਾਂ ਨੂੰ ਜਾਂ ਨਹੀਂ? ਹਾਂ, ਮਿਲੇ ਹਾਂ। ਅੱਛਾ, ਮਿਲੇ ਹਾਂ। ਆਪਣੇ ਜਿਹੜੇ ਬਾਪ ਦਾਦਾ ਸੀ ਤੁਹਾਡੇ, ਬਡਾਰੂ, ਤੁਹਾਡੇ ਬੜੇ ਪੁਰਖੇ ਜੀ, ਉਹ ਕੰਮ ਕਾਰ ਕੀ ਕਰਦੇ ਹੁੰਦੇ ਸੀ ਉੱਥੇ? ਜ਼ਿਮੀਂਦਾਰਾ। ਕੋਈ ਫਸਲ ਬਾੜੀ ਯਾਦ ਆ ਕਿਹੜੀ ਹੁੰਦੀ ਸੀ ਤੁਹਾਡੇ ਇਲਾਕੇ 'ਚ? ਹਰ ਫਸਲ ਹੁੰਦੀ ਸੀ, ਮੱਕੀ, ਕਮਾਦ। ਅੱਛਾ, ਕਣਕ, ਚਨੇ, ਹੈਨੀ, ਕੋਈ ਫਸਲ ਐਸੀ ਨਹੀਂ ਸੀ ਜਿਹੜੀ ਨਹੀਂ ਹੁੰਦੀ, ਸਬਜ਼ੀ ਹਰ ਕਿਸਮ ਦੀ।
ਇਹ ਚਾਚਾ ਜੀ ਜ਼ਰਖੇਜ਼ ਇਲਾਕਾ ਸੀ ਆਪਣਾ ਜਿਹੜਾ ਇਲਾਕਾ ਇਹ ਖੂਹਾਂ 'ਤੇ ਸੀ ਜਾਂ ਨਹਿਰੀ ਸੀ ਖੂਹਾਂ 'ਤੇ ਤੁਹਾਡਾ ਵੀ ਖੂਹ ਹੈਗਾ ਸੀ ਹਾਂ ਕਿਹੜੀ ਜਗ੍ਹਾ ਖੂਹ ਹੁੰਦਾ ਸੀ ਪਿੰਡ ਦੇ ਕੋਈ ਯਾਦ ਆ ਜਾਂ ਕਿੰਨੇ ਖੂਹ ਹੁੰਦੇ ਸੀ ਪਿੰਡ ਦੇ 'ਚ ਖੂਹ ਤਾਂ 50 ਹੋਣੇ ਆ ਅੱਛਾ ਹੋਰ ਆਪਣੇ ਆਪਣੇ ਹਰ ਕਿਸੇ ਨੇ ਆਪਣਾ ਖੂਹ ਲਾਇਆ ਹੋਇਆ ਠੀਕ ਆ ਪਾਣੀ ਉਹਨੂੰ ਬੋਲਦਾ ਨਾ ਕੱਢਦੇ ਹੁੰਦੇ ਸੀ ਹਾਂ ਟੱਗਿਆ ਨਾ ਕੋਈ ਯਾਦ ਆ ਕਿੰਨਾ ਕੁ ਦਿਨ ਵਿੱਚ ਭਰ ਲੈਂਦੇ ਸੀ ਇੱਕ ਖੂਹ ਨਾਲ ਬਸ ਦਿਹਾੜੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕਿੱਲਾ ਅੱਛਾ ਨਹੀਂ ਤਾਂ ਦੋ ਕਿਲਾਣਾ ਦੁਆੜਾ ਬਸ ਚਾਚਾ ਜੀ ਬਚਪਨ ਤੁਸੀਂ ਉੱਥੇ ਗੁਜ਼ਾਰਿਆ ਆਪਣੇ ਪਿੰਡ ਹਾਂਜੀ ਜਦੋਂ 47 ਦਾ ਵੇਲਾ ਆਇਆ ਕੋਈ ਤੁਹਾਨੂੰ ਪਤਾ ਸੀ ਕਿ ਅਸੀਂ ਆਪਣਾ ਪਿੰਡ ਛੱਡਣਾ ਨਹੀਂ ਅਚਾਨਕ ਇਹ ਕਿੱਧਰੋਂ ਆਵਾਜ਼ ਆਈ ਤੁਹਾਨੂੰ ਕਿ ਤੁਹਾਨੂੰ ਉੱਠਣਾ ਪੈਣਾ ਉਹ ਜ਼ਰਾ ਤਫਸੀਲ 'ਚ ਗੱਲ ਦੱਸੋ ਸਾਨੂੰ ਉਹ ਰੋਪੜ ਤੋਂ ਆਈ ਅੱਛਾ ਤਹਿਸੀਲ ਤੋਂ ਠੀਕ ਆ ਉੱਥੋਂ ਫਿਰ ਉਹ ਲੋਕ ਉੱਥੋਂ ਉਜਾੜਾ ਪੈ ਗਿਆ ਹਾਂਜੀ ਅਸੀਂ ਤਾਂ ਆਪਣੇ ਨਾਨਕਿਆਂ ਦੇ ਪਿੰਡ ਆ ਗਏ ਉੱਥੋਂ ਆਪਣੇ ਮਨੇਲੇ 'ਚੋਂ ਚੱਲ ਕੇ ਨਾ ਜੀ ਜੀ ਉਹ ਬਲੋਲ ਪਰ ਰਸਤੇ ਵੀ ਸ਼ਹਿਰ ਆਇਆ ਹਾਂਜੀ ਉਹ ਪਾਸ ਕਰਕੇ ਅਤੇ ਉੱਥੋਂ ਫਿਰ 4-5 ਮੀਲ 'ਤੇ ਮੋਹਨ ਮਾਜਰਾ ਜੀ ਉੱਥੇ ਆ ਗਏ ਉੱਥੋਂ ਫਿਰ ਉਹਨਾਂ ਦੇ ਨਾਲ ਗੱਡੀਆਂ 'ਤੇ ਕੈਂਪ ਦੂਸਰਾ ਲੁਧਿਆਣਾ ਕਰਾਲੀ ਕਰੂਲੀ ਕੋਈ ਹੈਗਾ ਸੀ ਮਸ਼ਹੂਰ ਪਿੰਡ ਉਹਦੇ ਨਾਲ ਉਹ ਦੂਸਰਾ ਤੁਸੀਂ ਉੱਥੇ ਕੈਂਪ ਪਹੁੰਚੇ ਕੈਂਪ ਤੁਸੀਂ ਚੱਲੇ ਆ ਕੋਈ ਯਾਦ ਆ ਕਿ ਘਰ ਵਿੱਚੋਂ ਕੀ ਸਮਾਨ ਚੱਕਿਆ ਤੁਸੀਂ ਆਖਰ ਘਰ ਬਾਰ ਤਾਂ ਤੁਹਾਡਾ ਬਣਿਆ ਸੀ ਜਦੋਂ ਅਸੀਂ ਮਨੇਲਿਓ ਨਿਕਲੇ ਹਾਂ ਨਾ ਜੀ ਉੱਥੋਂ ਕੋਈ ਸ਼ੈ ਨਹੀਂ ਚੱਕੀ ਉੱਥੇ ਆਪਣਾ ਇਹ ਤਨ ਮਨ ਲੈ ਕੇ ਨਿਕਲੇ ਠੀਕ ਆ ਉੱਥੇ ਅਸੀਂ ਮੋਹਨ ਮਾਜਰੇ ਆਪਣੇ ਨਾਨਕਿਆਂ ਦੇ ਪਿੰਡ ਆ ਗਏ ਮੇਰੀ ਮਾਂ ਪਿਓ ਠੀਕ ਆ ਜੀ ਉੱਥੇ ਆ ਗਏ ਉੱਥੋਂ ਫਿਰ ਅਸੀਂ ਕਾਫਲੇ ਦੀ ਸ਼ਕਲ ਦੇ ਵਿੱਚ ਲੁਧਿਆਣੇ ਪਹੁੰਚੇ ਸਹੀ ਲੁਧਿਆਣੇ ਤੋਂ ਫਿਰ ਕਾ ਉਹਨਾਂ ਨੇ ਜਿਹੜੇ ਗੱਡੀਆਂ 'ਤੇ ਲੋਕ ਉਹ ਫਿਰ ਗੱਡੀਆਂ 'ਤੇ ਆਏ ਜਿਹਨਾਂ ਜਿਹੜੇ ਦੂਸਰੇ ਸੀ ਉਹਨਾਂ ਨੂੰ ਰੇਲ 'ਤੇ ਉਹਨਾਂ ਨੇ ਫਿਰੋਜ਼ਪੁਰ ਤੋਂ 10 ਮੀਲ ਪਿੱਛੇ ਲਾ ਦਿੱਤਾ ਕਤਲ ਕਰਨ ਦੇ ਇਰਾਦੇ 'ਤੇ ਵੀ ਕਾਫਲੇ ਸਾਰਿਆਂ ਨੂੰ ਕਤਲ ਕਰ ਦੇਣਾ ਅੱਛਾ ਅੱਲਾ ਨੇ ਬਚਾਉਣਾ ਸੀ ਅਤੇ ਉਹ ਮਰੇ ਉੱਧਰੋਂ ਦੋ ਚਾਰ ਸਾਡੇ ਮਰੇ ਮੁਸਲਮਾਨ ਅਤੇ 10-20 ਉਹਨਾਂ ਦੇ ਮਰ ਗਏ ਉਹ ਫਿਰ ਨੱਸ ਗਏ ਉਹ ਫਿਰ ਉੱਥੇ ਫੌਜ ਦੇ ਗੱਡੀਆਂ ਆਈਆਂ 2-3 ਉਹਨਾਂ ਨੇ ਸਾਨੂੰ ਹੈੜ ਗੰਡਾ ਸਿੰਘ ਦੇ ਰਸਤੇ ਯਾਨੀ ਉੱਥੋਂ ਹੈੜ ਗੰਡਾ ਸਿੰਘ ਜੇ ਕੁਛ ਵੀ ਨਹੀਂ ਤਾਂ 30-40 ਮੀਲ ਸੀ ਉਹ ਪੈਦਲ ਸਾਨੂੰ ਤੋੜ ਕੇ ਗੰਡਾ ਸਿੰਘ ਦਾ ਹੈੜ ਲੰਘਾਇਆ ਖੌਫ ਇੰਨਾ ਸੀ ਵੀ ਕੋਈ ਘੜੀ ਐਸੀ ਨਹੀਂ ਸੀ ਵੀ ਹਮਲਾ ਨਾ ਹੋ ਜਾਵੇ ਅੱਛਾ ਹਾਂ ਰਸਤੇ ਦੇ ਵਿੱਚ ਕਈ ਦਫ਼ਾ ਉਹਨਾਂ ਨੇ ਹਮਲੇ ਕੀਤੇ ਚਾਚਾ ਜੀ ਜਦੋਂ ਤੁਸੀਂ ਕੈਂਪਾਂ ਦੇ ਵਿੱਚ ਹੁੰਦੇ ਸੀ ਖਾਣ ਪੀਣ ਦਾ ਕੀ ਸਮਾਨ ਹੁੰਦਾ ਸੀ ਕਿੱਥੋਂ ਆਉਂਦਾ ਸੀ ਤੁਹਾਨੂੰ ਖਾਣ ਪੀਣ ਦਾ ਜੀ ਕਦੇ ਦਾਣੇ ਭੁੰਨ ਕੇ ਚੱਬ ਲਏ ਅੱਛਾ ਬਹੁਤਾ ਗੁਜ਼ਾਰਾ ਦਾਣਿਆਂ 'ਤੇ ਚੱਲਿਆ ਠੀਕ ਆ ਰੋਟੀ ਕਦੇ ਦੂਸਰੇ ਤੀਸਰੇ ਚੌਥੇ ਦਿਨ ਹਾਂਜੀ ਹਾਂਜੀ ਇਸੇ ਤਰ੍ਹਾਂ ਤਨੀਆਂ ਫਾਕੇ ਕੱਟ ਕੱਟ ਕੇ ਇੱਥੇ ਆ ਕੇ ਲਏ ਫਿਰੋਜ਼ਪੁਰ ਤੋਂ 10 ਮੀਲ ਪਿੱਛੇ ਉਹ ਦਿਨ ਸੌਖੇ ਸੀ ਜਾਂ ਬੜੇ ਔਖੇ ਸੀ ਤੋਬਾ ਉਹ ਜਦੋਂ ਯਾਦ ਆ ਜਾਂਦੀ ਆ ਤਾਂ ਵਜੂਦ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ ਇੰਨਾ ਤੁਹਾਨੂੰ ਖੌਫ ਸੀ ਅਤੇ ਖਾਣ ਪੀਣ ਦੀ ਇੰਨੀ ਤੰਗੀ ਸੀ ਪਤਾ ਕੋਈ ਨਹੀਂ ਸੀ ਵੀ ਮੌਤ ਕਦੋਂ ਆ ਜਾਣੀ ਤੁਸੀਂ ਉੱਥੋਂ ਪਿੰਡ ਵਿੱਚੋਂ ਕੋਈ ਆਪਣੇ ਜਾਨਵਰ ਪਸ਼ੂ ਲੈ ਕੇ ਆਏ ਹਾਂ ਕੀ ਲੈ ਕੇ ਆਏ ਉਦੋਂ ਬੈਲ ਗਾਈਆਂ ਮੱਝਾਂ ਅੱਛਾ ਤੁਸੀਂ ਆਪਣੇ ਜਾਨਵਰ ਲਿਆਂਦੇ ਸਮਾਨ ਕਿੰਨਾ ਚੱਕਿਆ ਆਪਣੇ ਘਰੋਂ ਸਮਾਨ ਜਿਹੜਾ ਜਿੰਨਾ ਗੱਡੇ 'ਤੇ ਆਇਆ ਹਾਂਜੀ ਉਹ ਸਮਾਨ ਉਹਨਾਂ ਨੇ ਗੱਡੇ 'ਤੇ ਲੱਦ ਲਿਆ ਠੀਕ ਆ ਅਤੇ ਬਾਕੀ ਜਿਹੜਾ ਖਾਣ ਪੀਣ ਵਾਲਾ ਕੋਈ 10-20 ਸੇਰ
ਦਾਣੇ ਦਾਣੇ ਅੱਛਾ ਉਹ ਜੀ ਦੋ ਮਾਈਆਂ ਉਹ ਗੱਡੇ ਨਾਲ ਆਈਆਂ ਅੱਛਾ ਉਹਨਾਂ ਦੇ ਨਾਲ ਰੋਟੀ ਰੂਟੀ ਪਕਾ ਕੇ ਦੇਣੀ ਅੱਛਾ ਤੇ ਬਾਕੀ ਰੇਲ ਤੇ ਆ ਕੇ ਫਿਰੋਜ਼ਪੁਰ ਤੋਂ 10 ਮੀਲ ਪਿੱਛੇ ਉਹਨਾਂ ਨੇ ਲਾਇਆ ਇਹ ਜਦੋਂ ਤੁਸੀਂ ਰਸਤੇ ਦੇ ਵਿੱਚ ਕੋਈ ਆਪਣੇ ਖਾਨਦਾਨ ਦੇ ਕੋਈ ਤੁਹਾਡੇ ਸੱਜਣ ਬੇਲੀ ਕੋਈ ਵਿਚਾਰੇ ਰਾਹ ਵਿੱਚ ਰਹਿ ਗਿਆ ਕਤਲੋ ਗਾਰਤ ਹੋਈ ਆਪਣੇ ਬੰਦਿਆਂ ਦੀਆਂ ਤੁਹਾਡੇ ਜਾਣਨੇ ਵਾਲਿਆਂ ਦੀਆਂ ਹਾਂ ਉਧਰੋਂ ਦੀ ਲੜੇ ਉਹਨਾਂ ਕੋਲ ਵੀ ਅਸਲਾ ਸੀ ਸਾਡੇ ਬੰਦੇ ਕੋਲ ਵੀ ਅਸਲਾ ਅਸਲਾ ਚੱਲਿਆ ਹਾਂ ਫੌਜੀ ਸੀ ਸਾਡੇ ਚਾਰ ਜਿਹੜੇ ਕਾਫਲੇ ਨੂੰ ਲਿਆਏ ਠੀਕ ਆ ਬੱਚਤ ਹੋ ਗਈ ਜਾਨੀ ਤੁਹਾਡੀ ਬੰਦਿਆਂ ਦੀ ਅੱਲਾਹ ਨੇ ਲਿਆਉਣਾ ਸੀ ਲੈ ਆਂਦਾ ਠੀਕ ਆ ਚਾਚਾ ਜੀ ਤੁਸੀਂ ਲਾਹੌਰ ਆ ਗਏ ਦੱਸਣ ਦੇ ਤੁਹਾਡੇ ਬਕੌਲ ਲਾਹੌਰੋਂ ਫਿਰ ਤੁਸੀਂ ਕਿਵੇਂ ਆਏ ਕਿੱਥੇ ਆਏ ਲਾਹੌਰੋਂ ਰੇਲ ਤੇ ਬਹਿ ਕੇ ਚੀਚਾ ਵਤਨੀ ਆਏ ਚੀਚਾ ਵਤਨੀ ਕੋਈ ਆਪਣੀ ਰਿਸ਼ਤੇਦਾਰੀ ਸੀ ਉਦੋਂ ਨਹੀਂ ਅੱਛਾ 45 ਆਉਣ ਬਾਸ 45 ਰਿਸ਼ਤੇ 45 12 ਲੱਗੇ ਨੂੰ ਫਰਦੌਸ ਵੀ ਕਿਹਾ ਜਾਂਦਾ ਠੀਕ ਆ ਬੜਾ ਮਸ਼ਹੂਰ ਮਰੂਫ ਇਹ ਪਿੰਡ ਸੀ ਉਸ ਵੇਲੇ ਉਦੋਂ ਇੱਥੇ ਸਕੂਲ ਸੀ ਹਾਂ ਸਕੂਲ ਵੀ ਸੀ ਉਹ ਦੀਨ ਮੁਹੰਮਦ ਪਟਵਾਰੀ ਵੀ ਉੱਥੇ ਠੀਕ ਆ ਕੋਈ ਰਿਸ਼ਤੇਦਾਰਾਂ ਕੋਲ ਤੁਸੀਂ ਕਿੰਨੇ ਦਿਨ ਠਹਿਰੇ ਫਿਰ ਉੱਥੇ 45 ਵਿੱਚ ਇਹ 10-12 ਦਿਨ ਉੱਥੋਂ ਫਿਰ ਪੈਦਲ ਤੁਰ ਕੇ ਸ਼ੇਖ ਫਾਜ਼ਲ ਅੱਛਾ ਸ਼ੇਖ ਫਾਜ਼ਲ ਤੋਂ ਇੱਥੇ 73 ਵਿੱਚ 373 ਵਿੱਚ ਆ ਗਏ ਹਾਂ 300 ਉੱਥੋਂ ਤੁਹਾਨੂੰ ਕਿਸ ਬੰਦੇ ਨੇ ਕਿਹਾ ਵੀ ਉਸ ਪਿੰਡ ਚਲੇ ਜਾਓ ਉੱਥੇ ਦੀਨੇ ਪਟਵਾਰੀ ਨੇ ਕਿਹਾ ਠੀਕ ਆ ਇਹ ਉਦੋਂ ਇੱਥੇ ਲੱਗਾ ਤਾਇਨਾਤ ਸੀ ਆਪਣੇ ਇਸ ਹਲਕੇ ਵਿੱਚ ਦੀਨ ਮੁਹੰਮਦ ਪਟਵਾਰੀ ਜਿਹੜੇ ਸਾਡੇ ਵੀ ਰਿਸ਼ਤੇਦਾਰ ਸੀ ਬਜ਼ੁਰਗਾਂ ਦੇ ਬਿਲਕੁਲ ਅਤੇ ਉਹਨਾਂ ਦੇ ਮਾਸ਼ਾਅੱਲਾ ਉਹਨਾਂ ਨੂੰ ਜੰਨਤ ਫਰਦੌਸ ਤਾਂ ਫਰਮਾਏ ਇਹ ਪੂਰਾ ਪਿੰਡ ਹੀ ਉਹਨਾਂ ਨੇ ਵਸਾਇਆ ਹਰ ਬੰਦੇ ਨੂੰ ਉਹਨਾਂ ਨੇ ਜ਼ਮੀਨ ਅਲਾਟ ਕਰਕੇ ਦਿੱਤੀ ਜੀ ਕਿਲ੍ਹਾ ਅਲਾਟ ਹੋਈ ਅੱਛਾ ਜੀ ਉਹਨਾਂ ਦੇ ਇਲਾਕੇ ਉਸ ਵੇਲੇ ਠੀਕ ਆ ਉਸ ਤੋਂ ਬਾਅਦ ਫਿਰ ਸਨ 1955 ਦੇ ਵਿੱਚ ਫਿਰ ਤੁਹਾਡਾ ਕਲੇਮ ਆਇਆ ਹਾਂ ਫਿਰ ਉਹ ਅਲਾਟਮੈਂਟ ਸ਼ੁਰੂ ਹੋਈ ਉਦੋਂ ਪਟਵਾਰੀ ਇਹ ਦੀਨ ਮੁਹੰਮਦ ਸੀ ਜਾਂ ਹੋਰ ਸੀ ਦੀਨ ਮੁਹੰਮਦ ਜਦੋਂ ਅਲਾਟ ਤੁਹਾਡੇ ਪੱਕੇ ਕਲੇਮ ਆਏ ਹਾਂ ਠੀਕ ਆ ਉਹ ਚਾਚਾ ਵੇਲਾ ਜਿਹੜਾ ਚੜ੍ਹਦੇ ਪੰਜਾਬ ਵਾਲਾ ਚੰਗਾ ਸੀ ਜਾਂ ਹੁਣ ਦਾ ਵੇਲਾ ਚੰਗਾ ਨਹੀਂ ਜੀ ਉਹ ਵੇਲਾ ਤਾਂ ਚੰਗਾ ਸੀ ਠੀਕ ਆ ਉਹ ਵਕਤ ਵੀ ਚੰਗੇ ਸੀ ਉਦੋਂ ਲੋਕ ਨੇਕ ਸੀ ਅੱਛਾ ਹੁਣ ਨਹੀਂ ਹੁਣ ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਇਹ ਤੁਸੀਂ ਕੀ ਕਹਿੰਦੇ ਆ ਕਿ ਕਿਆ ਹੁਣ ਅਸੀਂ ਆਪਣੇ ਬੱਚਿਆਂ ਦੀ ਤਰਬੀਅਤ ਨਹੀਂ ਸਹੀ ਕਰਦੇ ਜਾਂ ਕੀ ਵਜ੍ਹਾ ਸਾਡਾ ਮਾਹੌਲ ਜਿਹੜਾ ਇਸ ਟਾਈਮ ਉਹ ਖਰਾਬ ਹੋ ਰਿਹਾ ਆਏ ਦਿਨ ਤੋਂ ਬਸ ਕੁਦਰਤੀ ਜਿਹੜੀ ਉਹ ਪਿਆਰ ਉਹ ਖਲੂਸ ਉਹ ਮੁਹੱਬਤ ਹਾਂਜੀ ਉਹ ਨਹੀਂ ਹੁਣ ਨਫਸੋ ਨਫਸੀ ਆ ਉਸ ਪਾਣੀ 'ਚ ਤਸੀਰ ਅੱਛੀ ਸੀ ਇਹਦੇ 'ਚ ਪਾਣੀ ਤਸੀਰ ਚੰਗੀ ਨਹੀਂ ਹਾਂ ਇਵੇਂ ਠੀਕ ਆ ਹੁਣ ਕਦੀ ਪਿੰਡ ਆਪਣਾ ਯਾਦ ਆਇਆ ਚੜ੍ਹਦੇ ਪੰਜਾਬ ਵਾਲਾ ਹਾਂ ਯਾਦ ਆਉਂਦਾ ਹੈ ਅੱਖਾਂ ਦੇ ਅੱਗੇ ਕਦੀ ਆਇਆ ਉਹਦਾ ਨਕਸ਼ਾ ਬਿਲਕੁਲ ਯਾਦ ਆ ਅਗਰ ਤੁਹਾਨੂੰ ਪਿੰਡ ਤੁਹਾਡਾ ਵਿਖਾਇਆ ਜਾਵੇ ਜਾਂ ਤੁਸੀਂ ਤੁਹਾਨੂੰ ਮੌਕਾ ਮਿਲੇ ਜਾਣ ਦਾ ਤੇ ਤੁਸੀਂ ਘਰ ਬਾਰ ਆਪਣਾ ਪਿੰਡ ਪਛਾਣ ਲੂ ਅਗਰ ਉਸੇ ਸ਼ਕਲ 'ਚ ਮਿਲੇ ਹਾਂ ਉਹ ਅਸੀਂ ਲੱਭ ਕੇ ਪਛਾਣ ਲਵਾਂਗੇ ਆ ਸਾਡਾ ਘਰ ਸੀ ਆ ਸਾਡਾ ਘਰ ਕਿਉਂਕਿ ਚਾਚਾ ਜੀ ਇੱਥੇ ਵੀ ਉੱਥੇ ਵੀ ਚੇਂਜਿੰਗ ਤਾਂ ਬੜੀ ਆ ਗਈ ਬਿਲਕੁਲ ਬਿਲਕੁਲ ਲੇਕਿਨ ਫਿਰ ਵੀ ਉੱਥੇ ਤੁਸੀਂ ਆਪਣਾ ਬਚਪਨ ਗੁਜ਼ਾਰਿਆ ਉਹ ਗਲੀਆਂ 'ਚ ਖੇਲੇ ਹਾਂਜੀ ਉਹ ਤੁਸੀਂ ਵਾਕਈ ਲੱਭ ਲੂੰਗੇ ਦੇਖੋ ਜੀ ਅਰਸਾ ਤਕਰੀਬਨ ਸਦੀ ਬੀਤਣ ਵਾਲੀ ਆ ਹਾਂਜੀ 75 ਸਾਲ ਹੋ ਗਏ 75 ਪੌਣਾ ਸਾਲ ਹਾਂਜੀ ਪੌਣੀ ਸਦੀ ਗੁਜ਼ਰ ਗਈ ਸਦੀ ਗੁਜ਼ਰ ਗਈ ਅਤੇ ਉਹ ਵਕਤ ਜਿਹੜਾ ਹਾਲੇ ਵੀ ਰਹਿਣ ਦੇ ਵਿੱਚ ਪੂਰੀ ਤਰ੍ਹਾਂ ਉਹਦਾ ਨਕਸ਼ਾ ਹਾਂਜੀ ਵੀ ਕਿਤੇ ਜਾਣਾ ਪਵੇ ਅੱਲਾ ਲੈ ਜਾਵੇ ਅਤੇ ਅਸੀਂ ਆਪਣਾ ਪਿੰਡ ਲੱਭ ਲਵਾਂਗੇ ਸੱਜਣ ਬੇਲੀਓ ਬਜ਼ੁਰਗਾਂ ਦੀ ਇੰਨੀ ਉਮਰ ਹੋ ਗਈ ਅਤੇ 75 ਸਾਲ ਬੀਤ ਵੀ ਗਏ ਉਹਨਾਂ ਨੇ ਕਿਹਾ ਅੱਲਾ ਕਰੇ ਸਾਨੂੰ ਮੌਕਾ ਮਿਲੇ
असी अपना पिंड ते अपना घर लभ लांगे। ये सानू हुण खुद सोचना चाहिदा कि यह आखिरी उम्र च बजुर्ग पहुँचे हुए आ, इन्हां बजुर्गों ने की करना उत्थे जाके, किहड़े बंब चलाने, किहड़ी नफरत फैलानी इन्होंने उत्थे जाके। सिर्फ और सिर्फ जे ये भुखे आ, इन्हां नूं जरूरत आ वो जन्म वाली जगह जिथे ये खेले आ, जिथे इन्होंने बचपन गुजारिया, वो गलियां दी देखण दी ये ख्वाहिश रखते आ। अज दी साडी गल जी, साडी बैठक अब्दुल रशीद नाल सी, जिहड़े 373 EB च इस टाइम रहिंदे आ। चढ़दे पंजाब तो ये आए, ज़िला इन्हां दा अंबाला सी, तहसील रोपड़ सी, पिंड इन्हां दा मनेला सी, थाना चमकौर। ठीक है जी, ये बजुर्ग बार बार यही कहंदे आ कि मेरी पुत्र ये ख्वाहिश पूरी अगर हो जाए तो तेरी बड़ी मेहरबानी जी। असी इन्हां बजुर्गों के कोल बैठते हाँ, सानू बैठना चाहिदा अपने बजुर्गों कोल बैठना। अगर तुसी पसंद करोगे, ये बजुर्ग हमेशा तुहानू नेकी दी गल राहे रास्ते तोरूंगे और हमेशा साढ़े तुहाडे भलाई वास्ते गल करूंगे। सानू कोशिश करनी चाहिदी आ कि इन्हां बजुर्गों की असी खिदमत करिए, इन्हां बजुर्गों कोलों कुछ असी हासिल कर सकीए, ताकि आने वाले वक्त विच साढ़े वह काम आ सके। हुण मुहम्मद जवेद इकबाल जट नूं इजाजत दवो, किसी नवें बजुर्ग दे नाल नवीं जगह तुहाडे नाल हाज़र होवांगे। उन्नी देर तक रब रखा।